जो साढ़े इतों के विधायक ने मंत्री भी ने नारा देंगे जुम्मेवार संगरूर की जुम्मेवारी सारी संगरूर के वासियों की होगी इन्हों की कोई जुम्मेवारी नहीं इन्हों जुम्मेवारियां जिहड़ियां कहिंदे ने जगह जगह पर अज ढेर लगे हुए ने गंदगी दे तकरीबन 300 मैट्रिक टन गंदगी दे ढेर लगे हुए ने यह कि जुम्मेवारी है इन्हों की इन्हों नू आके इत्थे एडा अफसोसनाक कि किसे कोई सुनदा भी नहीं एक कोई मंत्री कोई इन्हों दा नुमाइंदा सरकार दा एक बंदे ने आके गैरा दिनां तों नहीं पुछिया। संगरूर दे विच सफाई सेवकां दी जिहड़ी हड़ताल है उहनू 10 दिन मुकम्मल हो चुके ने अज 11वां दिन उहनू कह सकदे आ। जगह जगह गंदगी दे ढेर देखे जा सकदे ने। संगरूर दी गल कर रहे आ असीं जिथे सफाई सेवकों के जिहड़े प्रधान ने उन्हां नाल भी गल करांगे। बीजेपी के जिहड़े जिला प्रधान ने उन्हां नाल भी गल करांगे क्योंकि जिला प्रधान जिहड़े बीजेपी के रणदीप देओल ने उन्हां वल्लों अज मंग पत्र दिता जा रहा कि इन्हां दीआं मंगां वल जल्द तो जल्द ध्यान दिता जाए तो जल्द तो जल्द इन्हां दीआं मंगां मन्नियां जाण। गल कर रहे हैं जिहड़े सफाई सेवक यूनियन के प्रधान ने। की नाम है जी? मैं अजय बेदी जी, सफाई कर्मचारियों का प्रधान। प्रधान जी 10 दिन हो चुके ने मुकम्मल, अज 11वां दिन है हड़ताल, की कहना चाहते हो? देखो जी, पहला जो कैप्टन सरकार बन तो पहला ये ऐलान किया सी इन्होंने भी साड़ी मंग पहला ये होएगी भी पक्के बंदे करांगे, पर कैप्टन सरकार इन्नी झूठी लिकड़ी कि वह असी कुछ कह भी नहीं सकते, कोई अंत ही नहीं है कहने का। जो भी कोई कोरोना बीमारी चल रही है, जो जी जो कोई सरकारी दफ्तर जाना है कितने भी जाना, चलो जी सफाई सेवक हर एक थान सफाई सेवकों का कम किया रोड साफ करना, पर उन्होंने तो की काम ले रहे हैं झाड़ू पोचे का। असी सरकार नूं यही बेनती करते हैं अगर सरकार साड़ी गल नहीं सुनती तो असी होर भी ज़्यादा सख्ताई बरतांगे। की मंगा ने जिन्हों लैके थोड़ा प्रदर्शन चल रहा है? देखो साड़ी मंग यह है, एक तो कच्चे कमे पक्के करो, सरकारी पेंशन लागू करो, तो डीए की किस्तां होर भी काफ़ी डिमांडा ने जिहड़ी पूरी करन वालियां ने। जे हले भी मंगा नहीं मनिया जांदियां तां आने वाले दिनों दे विच जिहड़ा थोड़ा संघर्ष होर तिखा हो सकता है? हाँ जी, जरूर तिखा करांगे अगर सरकार साड़ी नहीं सुनती। तो ਸਾਡੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਰਣਦੀਪ ਦਿਓਲ ਮੌਜੂਦ ਨੇ। ਉਹਨਾਂ ਗੱਲ ਕਰ ਲਿਆ ਕਿ ਮੰਗ ਪੱਤਰ ਉਹਨਾਂ ਵੱਲੋਂ ਦਿੱਤਾ ਜਾ ਰਿਹਾ, ਕਿਹਨੂੰ ਮੰਗ ਪੱਤਰ ਦਿੱਤਾ ਜਾਊਗਾ, ਸਾਰੀ ਗੱਲਬਾਤ ਕਰਦੇ ਹਾਂ। ਦਿਓ ਸਾਹਿਬ, ਅੱਜ ਮੰਗ ਪੱਤਰ ਦੇਣ ਆਏ ਹੋ ਸਫਾਈ ਸੇਵਕਾਂ ਦੇ ਹੱਕ 'ਚ, ਕੀ ਕਹਿਣਾ ਚਾਹੁੰਦੇ ਹੋ? ਦੇਖੋ, ਬੜਾ ਅਫਸੋਸਨਾਕ ਹੈ, ਇੱਕ ਪਾਸੇ ਤਾਂ ਜੋ ਸਾਡੇ ਇੱਥੋਂ ਦੇ ਵਿਧਾਇਕ ਨੇ ਮੰਤਰੀ ਵੀ ਨੇ ਉਹ ਨਾਰਾ ਦਿੰਦੇ ਆ ਜ਼ਿੰਮੇਵਾਰ ਸੰਗਰੂਰ ਕਿ ਜ਼ਿੰਮੇਵਾਰੀ ਸਾਰੀ ਸੰਗਰੂਰ ਦੇ ਵਾਸੀਆਂ ਦੀ ਹੋਗੀ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਦੇ ਜ਼ਿੰਮੇਵਾਰੀਆਂ ਜਿਹੜੀਆਂ ਕਹਿੰਦੇ ਨੇ ਇਹ ਜਗ੍ਹਾ ਜਗ੍ਹਾ 'ਤੇ ਅੱਜ ਢੇਰ ਲੱਗੇ ਹੋਏ ਨੇ ਗੰਦਗੀ ਦੇ, ਤਕਰੀਬਨ 300 ਮੈਟ੍ਰਿਕ ਟਨ ਗੰਦਗੀ ਦੇ ਢੇਰ ਲੱਗੇ ਹੋਏ ਨੇ, ਇਹ ਕਿਹੜੀ ਜ਼ਿੰਮੇਵਾਰੀ ਹੈ ਇਹਨਾਂ ਦੀ? ਪਹਿਲਾਂ ਤਾਂ ਇਸ ਗੱਲ ਨੂੰ ਇਹ ਸਪਸ਼ਟ ਕਰ ਦੇਣ ਕਿ ਜ਼ਿੰਮੇਵਾਰੀ ਸਾਰੀ ਸੰਗਰੂਰ ਵਾਸੀਆਂ ਦੀ ਹੈ ਕਿ ਇਹਨਾਂ ਦੀ ਆਪਦੀ ਜ਼ਿੰਮੇਵਾਰੀ ਹੈ, ਉਹ ਕੀ ਕਹਿਣਾ ਚਾਹੁੰਦੇ ਆ, ਜ਼ਿੰਮੇਵਾਰ ਸੰਗਰੂਰ ਕੌਣ ਹੈ? ਦੂਸਰਾ, ਇਹਨਾਂ ਨੇ ਕਿੱਡੀਆਂ ਕੁ ਮੰਗਾਂ ਮਨਾਉਣ ਵਾਸਤੇ ਕਹਿਤਾ ਸੀਗਾ ਸਰਕਾਰ ਨੂੰ, ਕਿੱਡੀਆਂ ਕੁ ਖਜ਼ਾਨੇ ਮੰਗ ਲਏ ਸੀ ਸਰਕਾਰ ਤੋਂ, ਜੋ ਇਹਨਾਂ ਨੂੰ ਇੰਨਾ ਕੰਮ ਕਰਨ ਵਾਲੇ ਲੋਕਾਂ ਨੂੰ, ਸਫਾਈ ਸੇਵਕਾਂ ਨੂੰ, ਜਿਹੜੇ ਆਪਦੀ ਜ਼ਿੰਦਗੀ ਦੇ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਅੱਜ ਲੋਕਾਂ ਦੀ ਜਾਨ ਬਚਾ ਰਹੇ ਨੇ, ਉਹਨਾਂ ਨੂੰ 11 ਦਿਨ ਲਈ ਹੜਤਾਲ 'ਤੇ ਬੈਠਣਾ ਪੈ ਜੇ? ਅਤੇ ਦੂਸਰਾ, ਇਹਨਾਂ ਨੂੰ ਆ ਕੇ ਇੱਥੇ ਐਡਾ ਅਫਸੋਸਨਾਕ ਕਿ ਕਿਸੇ ਕੋਈ ਸੁਣਦਾ ਵੀ ਨਹੀਂ, ਇੱਕ ਕੋਈ ਮੰਤਰੀ ਕੋਈ ਇਹਨਾਂ ਦਾ ਨੁਮਾਇੰਦਾ ਸਰਕਾਰ ਦਾ ਇੱਕ ਬੰਦੇ ਨੇ ਆ ਕੇ 11 ਦਿਨਾਂ ਤੋਂ ਨਹੀਂ ਪੁੱਛਿਆ। ਇੰਨੀ ਮਾੜੀ ਹਾਲਤ ਕਰ ਚੁੱਕੀ ਹੈ ਨੇ ਇਹ। ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ ਕਿ ਸਾਵਧਾਨ ਹੋ ਜਾਓ, ਸਤਰਕ ਹੋ ਜਾਓ, ਇਹ ਤੁਸੀਂ ਇੱਕ ਨਵੀਂ ਮਹਾਮਾਰੀ ਫੈਲਾਉਣ ਜਾ ਰਹੇ ਹੋ, ਅਤੇ ਜੋ ਸੰਗਰੂਰ ਦੇ ਲੋਕ ਨੇ, ਇਹ ਸਫਾਈ ਸੇਵਕ ਨੇ, ਇਹ ਤੁਹਾਡੇ ਘਰਾਂ ਤੱਕ ਪਹੁੰਚਣਗੇ ਅਤੇ ਇਹ ਬਿਮਾਰੀ ਵੀ ਤੁਹਾਡੇ ਘਰਾਂ ਤੱਕ ਪਹੁੰਚੂਗੀ ਅਗਰ ਇਹਦੇ ਪ੍ਰਤੀ ਤੁਸੀਂ ਐਕਸ਼ਨ ਨਾ ਲਿਆ, ਇਹਨਾਂ ਦੀ ਮੰਗਾਂ ਨਾ ਮੰਨੀਏ। ਗੱਲ ਸੰਗਰੂਰ ਦੀ ਕਰੀਏ, ਸੰਗਰੂਰ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਆ ਜਗ੍ਹਾ ਜਗ੍ਹਾ ਦੇਖੇ ਜਾ ਸਕਦੇ ਨੇ ਕਿਉਂਕਿ ਹੜਤਾਲ ਚੱਲ ਰਹੀ ਹੈ, ਕੰਮ ਹੋ ਨਹੀਂ ਰਿਹਾ, ਕਿਤੇ ਨਾ ਕਿਤੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਬਿਲਕੁਲ, ਲੋਕਾਂ ਨੂੰ ਸਫਾਈ, ਜੋ ਸਫਾਈ ਨਹੀਂ ਹੋ ਰਹੀ, ਲੋਕਾਂ ਦੇ ਘਰਾਂ ਦੇ ਬਾਹਰ ਗੰਦਗੀ ਦੇ ਢੇਰ ਲੱਗੇ ਹੋਏ ਨੇ, ਮੱਖੀਆਂ ਉਹਦੇ 'ਤੇ ਗੰਦਗੀ ਲਿਜਾ ਕੇ ਘਰਾਂ ਦੇ ਵਿੱਚ ਲੈ ਕੇ ਜਾ ਰਹੀਆਂ ਨੇ। ਮੈਂ ਪਹਿਲਾਂ ਹੀ ਤੁਹਾਨੂੰ ਕਹਿ ਕੇ ਹਟਿਆ ਵੀ ਬਹੁਤ ਵੱਡੀ ਮਹਾਮਾਰੀ ਫੈਲਣ ਦਾ ਖਤਰਾ ਹੈ ਪੰਜਾਬ ਨੂੰ, ਸੰਗਰੂਰ ਨੂੰ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਗਭਗ ਇਹ ਹੜਤਾਲਾਂ ਹੋ ਰਹੀਆਂ ਨੇ। ਸੰਗਰੂਰ ਨੂੰ ਭੱਠੀ ਦੇ ਵਿੱਚ ਝੋਖਿਆ ਜਾ ਰਿਹਾ, ਇਹ ਭੱਠੀ ਦੇ ਵਿੱਚ ਝੋਖਣ ਦੇ ਨਾਲ ਜੋ ਲੋਕਾਂ ਨੂੰ ਸਿਹਤ ਸਹੂਲਤਾਂ ਸੀਗੀਆਂ ਪਹਿਲਾਂ ਤਾਂ ਉਹੀ ਨਹੀਂ ਮਿਲ ਰਹੀਆਂ ਸੀ, ਹੁਣ ਸਫਾਈ ਦੀਆਂ ਸਹੂਲਤਾਂ ਵੀ ਨਹੀਂ ਮਿਲ ਰਹੀਆਂ, ਅਤੇ ਲੋਕਾਂ ਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪ੍ਰਭਾਵਿਤ ਕਰੇਗੀ। ਤੁਹਾਡੇ ਵੱਲੋਂ ਕੈਬਨਿਟ ਮਿਨਿਸਟਰ ਵਿਜਿੰਦਰ ਸਿੰਗਲਾ ਨੂੰ ਵੀ ਮਿਲਿਆ ਜਾ ਸਕਦਾ ਜੇ ਹਜੇ ਵੀ ਕੋਈ ਇਹਨਾਂ ਦੀ ਗੱਲਬਾਤ ਸਿਰੇ ਨਾ ਚੜੀ? ਵਿਜਿੰਦਰ ਸਿੰਗਲਾ ਜੀ ਘਰ ਦੇ ਬਾਹਰ ਉਹਨਾਂ ਦੇ ਜੋ ETT ਟੀਚਰ ਨੇ ਜਾਂ ਜੋ ਆਸ਼ਾ ਵਰਕਰ ਨੇ, ਉਹ ਤਕਰੀਬਨ 2 ਮਹੀਨੇ ਹੋ ਗਏ, ਇੱਕ ਦਿਨ ਘਰ ਆ ਕੇ ਨਹੀਂ ਵੜੇ। ਉਹਨਾਂ ਦੀ ਕੀ ਗੈਰ ਹਾਜ਼ਰੀ ਜਾਂ ਹਾਜ਼ਰੀ ਆਪਾਂ ਕਹਾਂਗੇ, ਕਾਹਦੀ ਜ਼ਿੰਮੇਵਾਰੀ ਹੈ ਆ? ਹੱਦ ਹੋ ਗਈ ਤੁਹਾਡੀ, ਤੁਸੀਂ ਕਿਸੇ ਦੀ ਸੁਣਨ ਨੂੰ ਤਿਆਰ ਹੀ ਨਹੀਂ, ਸਿਰਫ ਆਪਦੀ ਵਾਹ ਕਰਾਉਣ 'ਤੇ ਅਸਾਂ ਜ਼ਿੰਮੇਵਾਰ ਸੰਗਰੂਰ ਹੋ ਗਿਆ। ਅਸੀਂ ਇੱਥੇ ਬੈੱਡ ਬਣਾਤੇ ਪਿੱਛੇ ਜੇ ਇਹਨਾਂ ਨੇ ਉਦਘਾਟਨ ਕੀਤਾ ਉੱਥੇ ਬੈੱਡਾਂ ਦਾ, ਮੈਂ ਜਾਣਾ ਤਾਂ ਨਹੀਂ ਚਾਹੁੰਦਾ ਸੀ ਉਹੋ ਜਿਹਾ ਉੱਧਰ, ਪਰ ਉੱਥੇ ਸਹੂਲਤਾਂ ਕੀ ਨੇ? ਕਿੱਥੇ ਡਾਕਟਰ ਹੈ? ਕਿੱਥੇ ਕੋਈ ਸਹੂਲਤ ਹੈ? ਬਾਥਰੂਮ ਤੱਕ ਦੀ ਸਹੂਲਤ ਨਹੀਂ ਹੈਗੀ ਉੱਥੇ ਜਾ ਕੇ ਆਪਣੀ ਵਾਹ ਕਰਾ ਆਉਂਦੇ ਆ,
तो लोगों ए दिखाते भी मैं पता नहीं कि जिम्मेवारी निभा रहा ये जिम्मेवारी निभा असल लगन ता जो सफाई के ढेर इतों संगरूर के खत्म होन ते इन दियां जो मंगा ने वो मनिया जान क्योंकि छोटिया छोटिया मंगा ने अपनी सेहत वास्ते अपने परिवार की सेहत वास्ते अपने परिवार की रोटी चलाने वास्ते इन्होंने मंगा मनिया मंगिया ने तो वो जरूर मनिया जानिया चाहिए ने ता जो संगरूर साफ स्वच्छ बनाया जा सके। ਸਾਡੇ ਨਾਲ ਜਤਿੰਦਰ ਕਾਲੜਾ ਜੀ ਜੋ ਬੀਜੇਪੀ ਦੇ ਵਰਕਰ ਨੇ ਉਹ ਵੀ ਸਾਡੇ ਮੌਜੂਦ ਨੇ ਗੱਲ ਕਰ ਲੈਣਾ। ਕਾਲੜਾ ਸਾਹਿਬ ਮੰਗ ਪੱਤਰ ਦੇਣ ਆਏ ਹੋ ਸਫਾਈ ਸੇਵਕਾਂ ਦੇ ਹੱਕ 'ਚ ਕਿਉਂਕਿ ਹੜਤਾਲ ਨੂੰ 10 ਦਿਨ ਮੁਕੰਮਲ ਹੋ ਗਏ 11ਵਾਂ ਦਿਨ ਅੱਜ ਸ਼ੁਰੂ ਹੋ ਗਿਆ। ਅੱਜ 11ਵਾਂ ਦਿਨ ਹੈ ਸਫਾਈ ਸੇਵਕਾਂ ਦੀ ਹੜਤਾਲ ਚੱਲ ਰਹੀ ਹੈ ਸੰਗਰੂਰ 'ਚ ਨਹੀਂ ਪੂਰੇ ਪੰਜਾਬ 'ਚ ਚੱਲ ਰਹੀ ਹੈ। ਪੰਜਾਬ ਸਰਕਾਰ ਸੰਵੇਦਨਹੀਨ ਹੋ ਚੁੱਕੀ ਹੈ ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਪੰਜਾਬ ਵਿੱਚ ਕੀ ਹੋ ਰਿਹਾ ਹੈ ਉਹ ਕੁਰਸੀਆਂ ਦੀ ਲੜਾਈਆਂ ਲੜ ਰਹੇ ਨੇ ਉਹ ਕਹਿੰਦਾ ਮੈਂ ਮੰਤਰੀ ਬਣ ਜਾਵਾਂ ਕਹਿੰਦਾ ਮੈਂ ਮੁੱਖ ਮੰਤਰੀ ਬਣ ਜਾ ਇਸ ਲੜਾਈ ਦੇ ਵਿੱਚ ਸਮੁੱਚੇ ਪੰਜਾਬ ਦਾ ਸੰਗਰੂਰ ਦਾ ਨੁਕਸਾਨ ਹੋ ਰਿਹਾ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਸੰਗਰੂਰ ਸ਼ਹਿਰ ਦੇ ਵਿੱਚ 300 ਮੀਟ੍ਰਿਕ ਟਨ ਤੋਂ ਵੱਧ ਕੂੜਾ ਇਕੱਠਾ ਹੋ ਗਿਆ ਸੰਗਰੂਰ ਵਿੱਚ ਮਹਾਮਾਰੀ ਫੈਲ ਸਕਦੀ ਹੈ ਤਾਂ ਆਮ ਜਨਤਾ ਦਾ ਨੁਕਸਾਨ ਹੋ ਸਕਦਾ ਹੈ। ਇਸ ਦੇ ਲਈ ਅਸੀਂ ਇੱਕ ਮੰਗ ਪੱਤਰ ਤਿਆਰ ਕੀਤਾ ਹੈ। ਇਹ ਮੰਗ ਪੱਤਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇ ਰਹੇ ਹਾਂ ਈਓ ਨੂੰ ਦੇ ਰਹੇ ਹਾਂ ਐਸਟੀਐਮ ਨੂੰ ਦੇ ਰਹੇ ਹਾਂ ਕਿ ਇਹਨਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਵਿਧਾਇਕ ਮੰਤਰੀ ਬਜਿੰਦਰ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਲੋਕਲ ਬੋਡੀ ਮੰਤਰੀ ਤੁਹਾਡਾ ਬਰਾਬਰ ਦਾ ਮੰਤਰੀ ਉਹਦੇ ਨਾਲ ਬੈਠ ਕੇ ਹੱਲ ਕਰੋ ਸਮੱਸਿਆਵਾਂ ਨੂੰ ਕਿਉਂ ਨਹੀਂ ਹੱਲ ਕਰਦੇ ਕਿਉਂ ਸੰਵੇਦਨਹੀਨ ਹੋ ਗਏ ਤੁਸੀਂ ਤਾਂ ਅਸੀਂ ਜਿਹੜੀਆਂ ਇਹਨਾਂ ਦੀਆਂ ਮੁੱਖ ਮੰਗਾਂ ਮੈਂ ਤੁਹਾਨੂੰ ਦੱਸਾਂਗਾ ਕਿ ਇਹਨਾਂ ਦੀਆਂ ਮੁੱਖ ਮੰਗਾਂ ਕੀ ਨੇ। ਕੱਚੇ ਮੁਲਾਜ਼ਮ ਪੱਕੇ ਕਰੋ। ਉਹ ਕੱਚੇ ਮੁਲਾਜ਼ਮ ਪਿਛਲੀ ਸਰਕਾਰ ਦੇ ਵਿੱਚ ਭਾਜਪਾ ਦਾ ਲੋਕਲ ਬਾਡੀ ਮੰਤਰੀ ਸੀਗਾ 1800 ਮੁਲਾਜ਼ਮ ਪੱਕੇ ਕੀਤੇ ਸੀਗੇ ਸੰਗਰੂਰ ਸ਼ਹਿਰ ਦੇ 117 ਮੁਲਾਜ਼ਮ ਪੱਕੇ ਕੀਤੇ ਸੀਗੇ। ਹੁਣ ਤਾਂ ਮੈਨੂੰ ਲੱਗਦਾ ਸੰਗਰੂਰ 'ਚ ਹੈ ਹੀ 30-35 ਮੁਲਾਜ਼ਮ ਨੇ ਕੱਚੇ ਕਿਉਂ ਨਹੀਂ ਪੱਕੇ ਕਰਦੇ ਉਹਨਾਂ ਨੂੰ ਜੋ ਉਹਨਾਂ ਦੇ ਮੁਲਾਜ਼ਮ ਪਿਛਲੇ ਸਰਕਾਰ ਦੇ ਪੱਕੇ ਕੀਤੇ ਸੀਗੇ ਉਸੇ ਪੈਟਰਨ ਦੇ ਉੱਤੇ ਇਹਨਾਂ ਦੇ ਮੁਲਾਜ਼ਮ ਪੱਕੇ ਕੀਤੇ ਜਾਣ ਇਹਨਾਂ ਦੀਆਂ ਤਨਖਾਹਾਂ ਸਮੇਂ 'ਤੇ ਦਿੱਤੀ ਜਾਣ। EPF 4-5 ਕਰੋੜ ਰੁਪਏ 8% ਵਿਆਜ ਹੈ ਇਹਨਾਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਇੰਨਾ ਪਤਾ ਹੋਏਗਾ 8% ਵਿਆਜ ਦਾ ਨੁਕਸਾਨ ਹੋ ਰਿਹਾ EPF ਦਾ ਨੁਕਸਾਨ ਹੋ ਰਿਹਾ। EPF ਦੀ ਕਾਪੀ ਨਹੀਂ ਦਿੱਤੀ ਜਾ ਰਹੀ EPF ਦਾ ਨੰਬਰ ਨਹੀਂ ਦਿੱਤਾ ਜਾ ਰਿਹਾ ਇਹਨਾਂ ਨੂੰ ਵੀ ਕਿਤੇ ਜਾਗਰੂਕ ਨਾ ਹੋ ਜਾਣ। ਕਿਉਂ ਬਈ ਕਿਉਂ ਨਹੀਂ ਇਹਨਾਂ ਦੀਆਂ ਮੰਗਾਂ ਮੰਨਦੇ ਇਹਨਾਂ ਦਾ ਮਹਿੰਗਾਈ ਭੱਤਾ ਨਹੀਂ ਦਿੱਤਾ ਜਾ ਰਿਹਾ ਇਹਨਾਂ ਨੂੰ ਜਦ ਭਾਰਤ ਸਰਕਾਰ ਮਹਿੰਗਾਈ ਭੱਤਾ ਦੇ ਸਕਦੀ ਹੈ ਮੁਲਾਜ਼ਮਾਂ ਨੂੰ ਇਹ ਕਿਉਂ ਨਹੀਂ ਦੇ ਸਕਦੀ। ਪੇ ਕਮਿਸ਼ਨ ਦੀ ਰਿਪੋਰਟ ਨਹੀਂ ਲਾਗੂ ਕੀਤੀ ਜਾ ਸਕਦੀ। ਭਾਰਤ ਸਰਕਾਰ ਸਫਾਈ ਸੇਵਕਾਂ ਨੂੰ ਜਾਂ ਉੱਥੇ ਉਹਨਾਂ ਦੇ ਜਿਹੜੇ ਰੋਲ 'ਤੇ ਨੇ ਤਾਂ ਜਿਹੜਾ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਸਕਦੀ ਹੈ ਪੇ ਕਮਿਸ਼ਨ। ਇਹ ਪੇ ਕਮਿਸ਼ਨ ਕਿਉਂ ਨਹੀਂ ਲਾਗੂ ਕਰਦੇ ਤਾਂ ਜੋ ਮੰਗਾਂ ਇਹਨਾਂ ਦੀਆਂ ਉਹ ਜਿਹੜਾ ਅਸੀਂ ਪੂਰਾ ਤਿਆਰ ਕੀਤਾ ਚਾਹੇ ਬੈਂਕ ਦੀਆਂ ਕਿਸ਼ਤਾਂ ਨੇ ਚਾਹੇ LIC ਦੀਆਂ ਕਿਸ਼ਤਾਂ ਨੇ ਚਾਹੇ ਜਿਹੜਾ ਰਿਟਾਇਰੀ ਮੁਲਾਜ਼ਮਾਂ ਦੇ ਲਾਭ ਦੇਣ ਦੀ ਗੱਲ ਹੈ ਚਾਹੇ ਜਿਹੜੇ ਮੁਲਾਜ਼ਮਾਂ ਦੀ ਡੈਥ ਹੋ ਗਈ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੈ ਚਾਹੇ ਇਹਨਾਂ ਨੂੰ ਕਰੋਨਾ ਕਾਲ ਦੇ ਵਿੱਚ ਜੋ ਵਾਅਦਾ ਕੀਤਾ ਗਿਆ ਸੀਗਾ ਵੀ ਤੁਸੀਂ ਕਰੋਨਾ ਕਾਲ ਦੇ ਵਿੱਚ ਕੰਮ ਕਰੋ ਉਹਨਾਂ ਲੋਕਾਂ ਦੇ ਘਰਾਂ 'ਚ ਇਹਨਾਂ ਨੇ ਪੋਚੇ ਵੀ ਲਵਾਏ ਇਹਨਾਂ ਨੂੰ ਕਰੋਨਾ ਸੈਂਟਰ ਦੇ ਵਿੱਚ ਵੀ ਪੋਚੇ ਲਵਾਏ PPE ਕਿੱਟਾਂ ਨਹੀਂ ਦਿੱਤੀਆਂ ਕੋਈ ਵਿੱਤੀ ਲਾਭ ਨਹੀਂ ਦਿੱਤਾ। 25 ਮੁਲਾਜ਼ਮਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਕਰੋਨਾ ਕਾਲ ਦੇ ਵਿੱਚ 25 ਮੁਲਾਜ਼ਮਾਂ ਨੂੰ ਕਹਿੰਦੇ ਸੀ ਅਸੀਂ ਤਾਂ 50-50 ਲੱਖ ਦਾ ਬੀਮਾ ਕਰਾਂਗੇ ਕਿਸੇ ਮੁਲਾਜ਼ਮ ਨੂੰ ਇੱਕ ਮੁਲਾਜ਼ਮ ਨੂੰ ਵੀ ਉਹ ਬੀਮੇ ਦਾ ਲਾਭ ਨਹੀਂ ਮਿਲਿਆ। ਇਹਨਾਂ ਨੂੰ ਕਹਿੰਦੇ ਸੀ ਤੁਸੀਂ ਕਰੋਨਾ ਕਾਲ 'ਚ ਕੰਮ ਕਰੋ ਇੱਕ ਤਨਖਾਹ ਵੱਧ ਦੇਵਾਂਗੇ ਉਹ ਇੱਕ ਤਨਖਾਹ ਦਾ ਕੀ ਵੱਧ ਦੇਣੀ ਹੈ ਇਹਨਾਂ ਨੇ ਇਹਨਾਂ ਦੀ ਆਪਣੀ ਹੱਕੀ ਤਨਖਾਹ ਨਹੀਂ ਦੇ ਰਹੇ ਲੋਕ। ਤਾਂ ਮੈਂ ਬੇਨਤੀ ਕਰਾਂਗਾ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੂੰ ਕੈਬਨਿਟ ਮੰਤਰੀ ਬਜਿੰਦਰ ਸਿੰਘ ਲਾਈ ਨੂੰ ਲੋਕਲ ਬਾਡੀ ਮਿਨਿਸਟਰ ਨੂੰ ਕਿ ਸੰਗਰੂਰ ਸ਼ਹਿਰ ਦੇ ਵਿੱਚ ਮਹਾਮਾਰੀ ਫੈਲ ਸਕਦੀ ਹੈ ਸੰਗਰੂਰ ਸ਼ਹਿਰ ਦੀ ਹਾਲਤ ਬਹੁਤ ਮਾੜੀ ਹੋ ਰਹੀ ਹੈ ਕੂੜੇ ਦੀ ਢੇਰ ਲੱਗੇ ਹੋਏ ਨੇ ਘਰਾਂ ਦੇ ਵਿੱਚ ਕੂੜੇ ਦੇ ਢੇਰ ਪਏ ਨੇ ਸੜਕਾਂ 'ਤੇ ਕੂੜੇ ਦੇ ਢੇਰ ਪਏ ਨੇ ਕੀ ਇਹ ਸੁੱਤੇ ਹੋਏ ਨੇ। ਇਹ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਅਸੀਂ ਮੈਮੋਰੰਡਮ ਦੇ ਰਹੇ ਹਾਂ ਸਫਾਈ ਮਜ਼ਦੂਰ ਇਹਨਾਂ ਦੇ ਸਫਾਈ ਇਹਨਾਂ ਦੇ ਨਾਲ ਖੜ੍ਹੇ ਹਾਂ ਕਿ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇੱਕ ਸਫਾਈ ਸੇਵਕ ਜਿਹੜਾ ਠੇਕੇ 'ਤੇ ਕੰਮ ਕਰਦਾ ਉਹਨੂੰ 230 ਰੁਪਏ ਰੋਜ਼ ਦਾ ਦਿੰਦੇ ਨੇ ਬਾਜ਼ਾਰ ਦੇ ਵਿੱਚ ਇੱਕ ਮਜ਼ਦੂਰ ਦਾ ਕੀ ਰੇਟ ਹੈ 600 ਰੁਪਏ 650 ਰੁਪਏ ਅਤੇ ਇਹਨਾਂ ਨੂੰ 230 ਰੁਪਏ ਕਿਉਂ ਕਿਉਂ ਇਹਨਾਂ ਨੂੰ 600 ਰੁਪਏ ਇਹਨਾਂ ਦੀ ਮੰਗ ਨਹੀਂ ਮੰਨੀ ਜਾ ਸਕਦੀ। ਤਾਂ ਬਹੁਤ ਸਾਰੀਆਂ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਤੁਰੰਤ ਹੱਲ ਹੋ ਸਕਦੀਆਂ ਨੇ ਬਹੁਤ ਸਾਰੀਆਂ ਮੰਗਾਂ ਇਹੋ ਜਿਹੀਆਂ ਜਿਹੜੀਆਂ ਲੋਕਲ ਬਾਡੀ ਮੰਤਰੀ ਨਾਲ ਬੈਠ ਕੇ ਬਜਿੰਦਰ ਸਿੰਗਲਾ ਜੀ ਹੱਲ ਕਰ ਸਕਦੇ ਨੇ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਇਹ ਨਾ ਹੋਵੇ ਕਿ ਸੰਗਰੂਰ ਸ਼ਹਿਰ ਕਰੋਨਾ ਦੇ ਨਾਲ ਨਾਲ ਕਿਸੇ ਬਲੈਕ ਫੰਗਸ ਵਾਈਟ ਫੰਗਸ ਦੇ ਨਾਲ ਨਾਲ ਕਿਸੇ ਹੋਰ ਬਿਮਾਰੀ ਦੀ ਚਪੇਟ 'ਚ ਆ ਜਾਵੇ ਇਹਨਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਇਹ ਸਾਡੇ ਨਾਲ ਸੀ ਜਤਿੰਦਰ ਕਾਲਰਾ ਉਹਨਾਂ ਨੂੰ ਵੀ ਤੁਸੀਂ ਸੁਣਿਆ ਰਣਦੀਪ ਦਿਓਲ ਨੂੰ ਵੀ ਸੁਣਿਆ ਜੋ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ ਨਾਲ ਹੀ ਨਾਲ ਸਫਾਈ ਸੇਵਕਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਵੀ ਸੁਣਿਆ ਜਿਨ੍ਹਾਂ ਦਾ ਸਫਾਈ ਸੇਵਕਾਂ ਦੇ ਪ੍ਰਧਾਨ ਦਾ ਕਹਿਣਾ ਸੀ ਜੇ ਹਜੇ ਵੀ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਹੈ ਹੋਰ ਤਿੱਖਾ ਹੋ ਸਕਦਾ ਹੈ। ਸੰਗਰੂਰ ਤੋਂ ਟੋਨੀ ਸ਼ਰਮਾ ਫੈਕਟ ਨਿਊਜ਼।
हक ते सच दी खबर लई लाइक ते सब्सक्राइब करो पंजाब दा नंबर 1 डिजिटल न्यूज़ चैनल द फैक्ट न्यूज़।